हेलो स्टूडेंट्स, साडा अज दा टॉपिक है सोशियोलॉजी ऑफ एजुकेशन। ये टॉपिक बीएड सेम टू बीए बीएड बीएससी बीएड इंटीग्रेटेड कोर्स सेम फोर दा कंपलसरी पेपर सोशियोलॉजिकल परस्पेक्टिव ऑफ एजुकेशन दा टॉपिक है। अज असी इहदे विच इहदा डिटेल नाल मीनिंग ते डेफिनेशन करांगे, जिहदी एक्सप्लेनेशन है जिहड़ी इंग्लिश पंजाबी दोवां च होवेगी। तां वीडियो तों फायदा उठाउण लई वीडियो नूं एंड तक देखो। जे चैनल सबसक्राइब नहीं कीता तां चैनल नूं सबसक्राइब करो तां कि आउण वालियां वीडियोज़ ने जिहड़ियां तुहानूं मिल सकण ते तुसीं फायदा उठा सको उहनां तों। तां सब तों पहलां असी मीनिंग करांगे एजुकेशन ते सोशियोलॉजी दोनों दा अलग अलग। तां सोशियोलॉजी की हुंदी है? सोशियोलॉजी इज द स्टडी ऑफ ह्यूमन इंटरैक्शंस इंटर रिलेशंस कंडीशंस एंड कॉन्सीक्वेंसिस। सब तो पहला असीं देखदे हां सोशियोलॉजी नूं पंजाबी च समाज शास्त्र कहा जांदा है। तां इह समाज शास्त्र की है? मनुखी संबंधां तालमेल स्थितियां ते नतीजियां दा अध्ययन है। तां इह स्टडी आ जिहदे विच मनुखी संबंधां दा उहनां दे तालमेल दा ते उहनां दी स्थितियां दा अध्ययन कीता जांदा है। दूजे पासे एजुकेशन की आ? एजुकेशन इज सिस्टमैटिक कॉन्टीन्यूस एंड प्रोग्रेसिव सोशल प्रोसैस। सिक्ख्या इक इस तरह की तरतीब वार लगातार प्रगतिशील समाजिक प्रक्रिया है दैट मॉडिफाइज द बिहेवियर ऑफ ह्यूमन बीइंग, जिहड़ी कि मनुखां दे व्यवहार विच परिवर्तन लैके आउंदी है। तां इह दोनों टर्म्स ने जिहड़ियां सोशियोलॉजी ते एजुकेशन आपस च इह संबंधित ने, क्योंकि सिक्ख्या भी समाजिक प्रक्रिया है ते सोशियोलॉजी है जिहड़ी इह भी समाजिक प्रक्रिया है। अगे असीं इहदा मीनिंग करदे हां। सोशियोलॉजी ऑफ एजुकेशन की हुंदी है? सोशियोलॉजी ऑफ एजुकेशन इज द डिसिप्लिन और फील्ड ऑफ स्टडी विच डील्स विद द इंस्टीट्यूशन ऑफ एजुकेशन। सोशियोलॉजी ऑफ एजुकेशन की आ? सिक्ख्या का समाज शास्त्र की आ? एक इस तरह का फील्ड आ जां एक इस तरह का अनुशासन आ जेड़ा कि सिक्ख्यक संस्थावां दा अध्ययन करदा है। एंड ऑल द अदर फैक्टर्स रिलेटेड टू इट इन सोसाइटी, ते दूसरे बाकी सारे फैक्टर्स इहदे नाल जो भी संबंधित हुंदे हन समाज दे विच उहनां सब दा अध्ययन करदा। इट मीनस जिहड़ी सोशियोलॉजी ऑफ एजुकेशन आ इह सिक्ख्या संस्थावां दे नाल नाल जिहड़े समाज के लोग सिक्ख्या संस्थावां जां उहनां नाल जुड़े हुए ने उहनां दा भी अध्ययन करदा है। इन द सिंपल वर्ड्स द डिसिप्लिन स्टडीज एजुकेशन एज सोशल इंस्टीट्यूशन। तां सिंपल वर्ड्स विच असीं की कह सकते हैं कि अनुशासन है जिहड़ा इह सिक्ख्या नूं समाजिक संस्था दे तौर ते स्टडी करदा है। एंड एग्जामिन इट्स फंक्शंस रोल्स एंड अदर सोशल बिहेवियर्स विद द विद इन द ब्रॉडर सोशल कंटेक्सट। तो सिक्ख्या दे फंक्शंस कम उस दे रोल ते होर जिहड़ा सोशल बिहेवियर आ सिक्ख्या दा विशाल अर्थां दे विच उस नूं स्टडी करदा है। एज वैल एज हाउ इट इनफ्लुएंस इंडिविजुअल एंड इज इनफ्लुएंस्ड रेसिप्रोकली बाय दैम। तो सिक्ख्या ਵਿਅਕਤੀਆਂ ਨੂੰ ਕਿਵੇਂ ਪ੍ਰਭਾਵਿਤ ਕਰਦੀ ਆ ਅਤੇ ਵਿਅਕਤੀਆਂ ਤੋਂ ਕਿਵੇਂ ਪ੍ਰਭਾਵਿਤ ਹੁੰਦੀ ਆ, ਤਾਂ ਇਹ ਚੀਜ਼ ਦੀ ਸਟੱਡੀ ਆ ਜਿਹੜੀ ਉਹ ਸੋਸ਼ੋਲੋਜੀ ਆਫ ਐਜੂਕੇਸ਼ਨ ਹੈ। ਅੱਗੇ ਹੈਗੀ ਹੈ ਡੈਫੀਨੇਸ਼ਨ ਸੋਸ਼ੋਲੋਜੀ ਆਫ ਐਜੂਕੇਸ਼ਨ ਦੀ। ਸੋਸ਼ੋਲੋਜੀ ਆਫ ਐਜੂਕੇਸ਼ਨ ਇਜ਼ ਅ ਸੋਸ਼ਲ ਸਟੱਡੀ ਐਂਡ ਇਨ ਸੋ ਫਾਰ ਐਜ ਇਟਸ ਮੈਥਡ ਇਜ਼ ਸਾਇੰਟਿਫਿਕ ਇਟ ਇਜ਼ ਦਾ ਬ੍ਰਾਂਚ ਆਫ ਸੋਸ਼ਲ ਸਾਇੰਸ। It is concerned with educational aims, methods, institutions, administration and curricula in relation to the economic, political, religious, social and cultural forces of the society in which they function.
ਤਾਂ ਸਮਾਜ ਸ਼ਾਸਤਰ ਆ ਜਿਹੜਾ ਸਿੱਖ ਇੱਕ ਸਮਾਜਿਕ ਅਧਿਐਨ ਹੈ। ਜੇ ਅਸੀਂ ਇਸ ਅਧਿਐਨ ਦੀਆਂ ਵਿਧੀਆਂ ਨੂੰ ਦੇਖੀਏ, ਜੇ ਇਹ ਵਿਗਿਆਨਕ ਹੋਣ ਤਾਂ ਇਸ ਨੂੰ ਸਮਾਜਿਕ ਵਿਗਿਆਨ ਦੀ ਸ਼ਾਖਾ ਹੀ ਮੰਨਿਆ ਜਾਵੇਗਾ। ਇਹ ਸਮਾਜ ਦੀਆਂ ਆਰਥਿਕ, ਰਾਜਨੀਤਿਕ, ਧਾਰਮਿਕ, ਸਮਾਜਿਕ ਤੇ ਸੱਭਿਆਚਾਰਕ ਸ਼ਕਤੀਆਂ ਦੇ ਸੰਦਰਭ ਵਿੱਚ ਵਿਦਿਅਕ ਟੀਚਿਆਂ, ਵਿਧੀਆਂ, ਸੰਸਥਾਵਾਂ, ਪ੍ਰਸ਼ਾਸਨ ਤੇ ਪਾਠਕ੍ਰਮ ਨਾਲ ਸੰਬੰਧਿਤ ਹੈ। ਤਾਂ ਸਮਾਜ ਸ਼ਾਸਤਰ ਕੀ ਹੈ? ਵਿਅਕਤੀ ਦੀ ਜਿਹੜੀ ਸ਼ਖਸੀਅਤ ਆ ਉਸਨੂੰ ਬੜੀ ਚੰਗੀ ਤਰ੍ਹਾਂ ਪ੍ਰਭਾਵਿਤ ਕਰਦਾ ਏ। ਤਾਂ ਇਹ ਓਟਾਵੇ ਦੀ ਡੈਫੀਨੇਸ਼ਨ ਆ। ਅੱਗੇ ਅਸੀਂ ਇਸ ਨੂੰ ਹੋਰ ਡਿਟੇਲ ਦੇ ਵਿੱਚ ਇਸਦਾ ਕੰਕਲੂਜਨ ਕੱਢਾਂਗੇ। ਤਾਂ ਪੰਜ ਜਿਹੜੇ ਨੇ ਅਸੀਂ ਪੁਆਇੰਟਸ ਲੈਣੇ ਦੇ ਵਿੱਚ, ਇੱਕ ਤਾਂ ਇਹ ਹੈ ਕਿ ਜੋ ਸੋਸ਼ਲੋਜਿਸਟ ਆਫ ਐਜੂਕੇਸ਼ਨ ਆਰਗਿਊਸ ਦੈਟ ਐਜੂਕੇਸ਼ਨ ਪ੍ਰੋਸੈਸ ਐਂਡ ਪ੍ਰੈਕਟਿਸ ਆਰ ਇਨਫਲੂਐਂਸਡ ਬਾਏ ਸੋਸ਼ਲ ਫੀਨੋਮੀਨਾ, ਕਿ ਸਮਾਜ ਸ਼ਾਸਤਰੀ ਨੇ ਜਿਹੜੇ ਸਿੱਖਿਆ ਦੇ ਸੰਬੰਧ 'ਚ ਆਰਗਿਊ ਕਰਦੇ ਨੇ ਕਿ ਇਹ ਇੱਕ ਸਮਾਜਿਕ ਜਿਹੜਾ ਇਹ ਫੀਨੋਮੀਨਾ ਹੈ ਜਿਹੜਾ ਕਿ ਸਿੱਖਿਅਕ ਪ੍ਰਕਿਰਿਆ ਨਾਲ ਸੰਬੰਧਿਤ ਆ। ਐਜੂਕੇਸ਼ਨ ਇਜ਼ ਨੋਟ ਜਸਟ ਨੌਲੇਜ ਐਕੁਜੀਸ਼ਨ, ਸਿੱਖਿਆ ਸਿਰਫ ਗਿਆਨ ਹਾਸਲ ਕਰਨਾ ਨਹੀਂ। ਇਟ ਇਜ਼ ਸੋਸ਼ਲ ਸੈਟਅਪ ਦੈਟ ਡਿਸਾਈਡ ਹੂ ਗੈਟਸ ਵਟ ਟਾਈਪ ਆਫ ਐਜੂਕੇਸ਼ਨ। ਇੱਕ ਇਸ ਤਰ੍ਹਾਂ ਦਾ ਸੋਸ਼ਲ ਸੈਟਅਪ ਆ, ਇਹ ਸਮਾਜਿਕ ਸੈਟਿੰਗ ਆ ਜਿਹੜੀ ਇਹ ਡਿਸਾਈਡ ਕਰਦੀ ਹੈ ਕਿ ਕੌਣ ਕਿਸ ਤਰ੍ਹਾਂ ਦੀ ਸਿੱਖਿਆ ਪ੍ਰਾਪਤ ਕਰੇਗਾ। ਤੀਸਰੇ ਪੁਆਇੰਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੀ ਸੋਸ਼ੋਲੋਜੀ ਆਫ ਐਜੂਕੇਸ਼ਨ ਆ, ਸੋਸ਼ਲ ਕੰਡੀਸ਼ਨ, ਸੋਸ਼ਲ ਨੀਡਸ ਐਂਡ ਸੁਸਾਇਟੀਜ਼ ਪਾਵਰ ਸਟਰਕਚਰ ਡਿਟਰਮਾਈਨ ਐਜੂਕੇਸ਼ਨ ਕੰਟੈਂਟ ਐਂਡ ਨੇਚਰ ਆਫ ਪੈਡਾਗੋਗਿਕਲ ਪ੍ਰੈਕਟਿਸਿਸ, ਕਿਉਂਕਿ ਇਹਦੇ ਨਾਲ ਇਹ ਸੰਬੰਧਿਤ ਨੇ ਸਿੱਖਿਆ ਦਾ ਪਾਠਕ੍ਰਮ ਅਤੇ ਨੇਚਰ ਅਤੇ ਇਹਦੀ ਜਿਹੜੇ ਸਿੱਖਿਆ ਵਿਧੀਆਂ ਨੇ, ਤਾਂ ਸਮਾਜ ਦੀਆਂ ਕੰਡੀਸ਼ਨਾਂ ਮੁਤਾਬਕ, ਉਸ ਦੀਆਂ ਲੋੜਾਂ ਮੁਤਾਬਕ ਅਤੇ ਉਸ ਦੇ ਪਾਵਰ ਸਟਰਕਚਰ ਮੁਤਾਬਕ ਹੀ ਨਿਰਧਾਰਿਤ ਹੁੰਦੀਆਂ ਨੇ। ਤਾਂ ਇਸ ਤਰ੍ਹਾਂ ਨਾਲ ਜਿਹੜੀ ਸੋਸ਼ੋਲੋਜੀ ਆਫ ਐਜੂਕੇਸ਼ਨ ਆ, ਤਾਂ ਉਹ ਅਸੀਂ ਦੋਨਾਂ ਨੂੰ ਆਪਸ 'ਚ ਰਿਲੇਟ ਕਰਦੇ ਹਾਂ, ਸੋਸ਼ੋਲੋਜੀ ਅਤੇ ਐਜੂਕੇਸ਼ਨ ਨੂੰ। ਫਿਰ ਕਹਿੰਦੇ ਨੇ ਮੋਸਟ ਸੁਸਾਇਟੀਜ਼ ਯੂਜ਼ ਐਜੂਕੇਸ਼ਨ ਐਜ਼ ਮੈਕਨਿਜ਼ਮ ਫਾਰ ਰਿਟੈਂਸ਼ਨ ਆਫ ਦੇਅਰ ਡੋਮੀਨੈਂਟ ਕਲਚਰਲ ਪੁਆਇੰਟਸ ਆਫ ਵਿਊ, ਦੇ ਟਰਾਈ ਟੂ ਕੰਟਰੋਲ ਦਾ ਇੰਸਟੀਟਿਊਸ਼ਨਸ। ਬਹੁਤ ਸਾਰੀਆਂ ਸੁਸਾਇਟੀਜ਼ ਹੁੰਦੀਆਂ ਨੇ ਜਿਹੜੀਆਂ ਕਿ ਐਜੂਕੇਸ਼ਨ ਨੂੰ ਇੱਕ ਹਥਿਆਰ ਦੇ ਤੌਰ 'ਤੇ ਵਰਤਦੀਆਂ ਨੇ ਆਪਣਾ ਕਲਚਰ, ਆਪਣੇ ਕਲਚਰਲ ਪੁਆਇੰਟ ਆਫ ਵਿਊ ਨਾਲ ਕਲਚਰ ਨੂੰ ਫੈਲਾਉਣ ਲਈ। ਤਾਂ ਇਸ ਤਰ੍ਹਾਂ ਦੀ ਇੰਸਟੀਟਿਊਸ਼ਨਸ ਨੂੰ, ਐਜੂਕੇਸ਼ਨ ਇੰਸਟੀਟਿਊਸ਼ਨਸ ਨੂੰ ਹਾਇਰ ਕਰਦੀਆਂ ਨੇ ਜਾਂ ਉਹਨਾਂ ਦੇ ਉੱਤੇ ਪੂਰਾ ਕੰਟਰੋਲ ਰੱਖਦੀਆਂ ਨੇ। ਫਿਰ ਲਾਸਟ ਦੇ ਵਿੱਚ ਆ, ਸੋਸ਼ੋਲੋਜੀ ਆਫ ਐਜੂਕੇਸ਼ਨ ਇਜ਼ ਇੰਟਰਸਟਡ ਇਨ ਦਾ ਪਾਵਰ ਡਿਸਟ੍ਰੀਬਿਊਸ਼ਨ ਇਨ ਦਾ ਲਾਰਜਰ ਕਮਿਊਨਿਟੀ ਇਨ ਐਂਡ ਆਊਟਸਾਈਡ ਦਾ ਸਕੂਲ ਐਜ਼ ਫਾਰ ਐਜ਼ ਦਾ ਐਜੂਕੇਸ਼ਨਲ ਸਿਸਟਮ ਇਜ਼ ਕੰਸਰਨਡ। ਤਾਂ ਸੋਸ਼ੋਲੋਜੀ ਆਫ ਐਜੂਕੇਸ਼ਨ ਕਿਹਦੇ ਵਿੱਚ ਇੰਟਰਸਟ ਰੱਖਦੀ ਹੈ? ਦਾ ਪਾਵਰ ਡਿਸਟ੍ਰੀਬਿਊਸ਼ਨ ਇਨ ਦਾ ਲਾਰਜਰ ਕਮਿਊਨਿਟੀ, ਵੱਧ ਤੋਂ ਵੱਧ ਕਮਿਊਨਿਟੀ ਦੇ ਵਿੱਚ ਸ਼ਕਤੀਆਂ ਦਾ ਵਟਾਂਦਰਾ ਜਾਂ ਵੰਡਣਾ ਸ਼ਕਤੀਆਂ ਨੂੰ, ਕਿਹੜੀਆਂ ਸ਼ਕਤੀਆਂ ਜਿਹੜੀਆਂ ਸਕੂਲ ਦੇ ਸਿਸਟਮ ਨਾਲ ਸੰਬੰਧਿਤ ਹੁੰਦੀਆਂ ਨੇ, ਐਜੂਕੇਸ਼ਨਲ ਸਿਸਟਮ ਨਾਲ ਸੰਬੰਧਿਤ ਹੁੰਦੀਆਂ ਨੇ, ਇਹ ਬਾਹਰ ਸਕੂਲ ਤੋਂ ਅਤੇ ਅੰਦਰ ਸਕੂਲ ਦੇ ਵਿੱਚ ਹੋ ਸਕਦੀਆਂ ਨੇ। ਤਾਂ ਸਕੂਲ ਦੇ ਅੰਦਰ ਦੀਆਂ ਅਤੇ ਬਾਹਰ ਦੀਆਂ ਗਤੀਵਿਧੀਆਂ ਨੇ ਜਿਹੜੀਆਂ, ਉਹਦੇ ਵਿੱਚ ਪਾਵਰਸ ਨੂੰ ਕਿਵੇਂ ਵੰਡਣਾ, ਇਹ ਚੀਜ਼ ਨਾਲ ਕੰਸਰਨਡ ਆ ਸੋਸ਼ੋਲੋਜੀ ਆਫ ਐਜੂਕੇਸ਼ਨ। ਤਾਂ ਅੱਜ ਅਸੀਂ ਜਿਹੜਾ ਸੋਸ਼ੋਲੋਜੀ ਆਫ ਐਜੂਕੇਸ਼ਨ ਦਾ ਮੀਨਿੰਗ ਕੀਤਾ ਹੈ ਡਿਟੇਲ ਦੇ ਵਿੱਚ, ਤਾਂ ਮੈਨੂੰ ਆਸ ਆ ਕਿ ਤੁਹਾਨੂੰ ਇਹ ਸਮਝ ਆ ਗਿਆ ਹੋਊਗਾ, ਕਿਉਂਕਿ ਕਿਸੇ ਵੀ ਬੁੱਕ ਦੇ ਵਿੱਚ ਇਹ ਇਸ ਤਰ੍ਹਾਂ ਨਾਲ ਕੰਬਾਈਨ ਨਹੀਂ ਦਿੱਤਾ ਹੋਇਆ। ਤੁਹਾਨੂੰ ਕੋਈ ਕੋਈ ਪੁਆਇੰਟਸ ਮਿਲ ਸਕਦੇ ਨੇ। ਤਾਂ ਪੂਰਾ ਕੁਐਸਚਨ ਤਿਆਰ ਕਰਨ ਲਈ ਵੀਡੀਓ ਨੂੰ ਐਂਡ ਤੱਕ ਦੇਖੋ, ਇਸ ਨੂੰ ਫੋਲੋ ਕਰੋ ਅਤੇ ਇਹਦੇ ਜਿਹੜੇ ਪੁਆਇੰਟਸ ਨੇ ਉਹਨਾਂ ਨੂੰ ਨੋਟ ਕਰੋ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵਾਂ ਟੌਪਿਕ ਲੈ ਕੇ। ਥੈਂਕਸ, ਓਕੇ।